पंजाब का सब तो पहला फ्लोटिंग रेस्टोरेंट बनया। फ्लोटिंग रेस्टोरेंट यानी कि इस नहर के उत्ते तैरदा होया रेस्टोरेंट, यानी कि आसे पासे पानी है, कोई वो नहीं, आसे पासे कुछ जमीन नहीं, पानी दे बिल्कुल उपर जिहड़ा आ पंजाब दे विच रेस्टोरेंट जिहड़ा सीगा वह बनाया गया सीगा। होर जिथे सारे सरकारी अदारे खोल दिते गए ने भी इस चीज़ नूं क्यों नहीं खोलिया जा रहा, भी इन्नी सोहनी चीज़ है, ना इहदी देखभाल है, ना इहदी सांभ संभाल वास्ते कोई है, भी इस चीज़ ते गौर क्यों नहीं कीती जांदी। इत्थे पंजाब पाकिस्तान दी जिहड़ी बस भी होंदी सी, जिहड़ी टूरिस्ट बस होंदी सी, ओह इत्थे आ के रुकदी होंदी सी, ओह परली जगह ते उत्थे रुक के जिहड़े इत्थे खाणा पीणा करदे होंदे सी जिहड़े मुसाफिर होंदे, खास करके लहिंदे पंजाब वल्लों आउंदे सी चढ़दे पंजाब दे दर्शन करन वास्ते। सन 1976 दे विच आ चीज़ां बनाईयां होईयां सीगियां, पर अज ये चीज़ां की संभाल क्यों नहीं कर रही सरकार, भी शायद सरकार की निगाह दे विच नहीं, या सरकार इस चीज़ ते गौर ही नहीं करना चाहुंदी। सत श्री अकाल जी सारिआं नूं, मैं गुरप्रीत सिंह बल पंजाब न्यूज़ देख रहा हूँ, तुहाडा स्वागत करदा, उम्मीद करदा तुसीं ठीक ठाक होवोगे। जिथे रेस्टोरेंट्स की गल करा, होटल्स की गल करा, तो उन्होंने होटलों के विचों जे आपां 5 स्टार 7 स्टार की गल करदे आं, तो पंजाब दे विच वेख्या जावे तो सरकारी होटल्स सरकारी रेस्टोरेंट किन्ने किन्ने, गिणवे होणगे मेरे ख्याल शायद होणगे भी नहीं। पर अज तुहाडी तुहानूं रूबरू कराऊंगा एक ऐसे होटल दे, एक ऐसे रेस्टोरेंट दे जिहड़ा ओ तकनीक दे नाल बनया सीगा, ते उस समय दे विच बनया सी जदों ओ तकनीक मैनूं लगदा बहुत ऐ हुंदा सी, वी इक ख्वाब हुंदा सी वी इदां वी हो सकदा, वी अज असीं शहर सरहंद दे विच खड़े हाँ, सरहंद दी आ नहर जांदी है, नहर दे उत्ते इत्थे 1976 नूं पंजाब दा सब तो पहला फ्लोटिंग रेस्टोरेंट बनया सी। फ्लोटिंग रेस्टोरेंट यानी कि इस नहर दे उत्ते तैरदा होया रेस्टोरेंट, यानी कि आसे पासे पानी है, कोई वो नहीं, आसे पासे कुछ जमीन नहीं, पानी दे बिल्कुल उपर जिहड़ा आ पंजाब दे विच रेस्टोरेंट जिहड़ा सीगा वह बनाया गया सीगा। 22 तरीक नूं जिहड़ा आ 22 जून समथिंग सी, उत्थे माइलस्टोन भी लिखा होया 1976 नूं, तुसीं मैं दिखाऊंगा कैमरामैन नूं दिखाउण के आपां दिखाउने आ, पिछे देखो वी इह उह रेस्टोरेंट है, उपर लिखा भी होया फ्लोटिंग रेस्टोरेंट सरहंद पंजाब टूरिज़म। तुसीं वेखो किन्नी सोहनी बणतन बनाई है ना, वी ओ वेखो जिहड़े थले सिलेंडर लगे हुए ने वो हवा वाले ने, यानी कि उत्थों यानी कि ये जिहड़ा आ भी डुब्बे ना, इस चीज़ नूं कंट्रोल करके रखे, उस चीज़ वास्ते जिहड़ी आ थले जिहड़ी सीगी वो बेस रखिया होया, बेस यानी उन्हां चीज़ां दा जिहड़ा आ, ये जिहड़े ने पंज जिहड़े सी ये पाइप ने, वड्डे पाइप जिहड़े ने, उस तों बाद इहनां नूं कनैक्ट कीता होया, तुसीं इत्थों वेखो रस्सी जांदी है आ इधर कनैक्ट है, इत्थों आ के आ तुसीं वेखो इत्थे कनैक्ट हुई हुई है, उधरों इस तरीके दे नाल परों भी एक चीज़ जिहड़ी है कनैक्ट करके ओ देखो सिलेंडर दे नाल लाई हुई है, यानी कि यह सन 1976 दियां काढ़ां ने, यानी कि जदों इन्नी तरक्की भी नहीं हुंदी हुंदी सीगी, पर उस समय भी पंजाब दे विच ये पंजाब टूरिज़म दे नाम तो सरकारी है, ये मैं तुहानूं पहलां दस देवां कि ये सरकार दे गौरमेंट ऑथोराइज्ड है, सरकारी है, ये सरकारी उत्ते बनया होया है पंजाब दा टूरिज़म, पर यह बंद हो गया। बंद होण दा हुण की कारण है, हुण सवाल आ रहे होणगे वी बंद क्यों करता, वी जे एडा वधिया काढ़ कढ़ी सी 1976 दे विच बणाया सीगा, पर बणाया क्यों गया सी मैं तुहानूं इह दस दिंदा कि जिवें कि इत्थे बहुत खासियत ने, इस जगह दी होर भी बहुत खासियत ने, एक सब तो पहला तो यह दस दिंदा वी एक फ्लोटिंग रेस्टोरेंट बन गया, दूजा यह खासियत है कि इस जगह दे विच जिहड़ी पंजाब पाकिस्तान जिहड़ी बस चलदी है, यानी कि टूरिस्ट बस जिहड़ी सी जिहड़ी पाकिस्तान तों इधर
ਯਾਨੀ ਕਿ ਲਹਿੰਦੇ ਵੱਲੋਂ ਚੜ੍ਹਦੇ ਪੰਜਾਬ ਵੱਲ ਆਉਂਦੀ ਹੈ ਉਹ ਇਸੇ ਰੈਸਟੋਰੈਂਟ ਦੇ ਵਿੱਚ ਰੁਕਦੀ ਹੁੰਦੀ ਸੀ ਬੱਸ ਜਦ ਵੀ ਹੁਣ ਤੱਕ ਕੱਲ ਜਦੋਂ ਦਾ ਆਇਆ ਆ ਸਾਰੀ ਚੀਜ਼ਾਂ ਠੱਪ ਹੋ ਚੁੱਕੀਆਂ ਨੇ ਇਸ ਜਗ੍ਹਾ ਦੇ ਉੱਤੇ ਇੱਥੇ ਬੱਸ ਲੱਗਦੀ ਹੁੰਦੀ ਸੀਗੀ ਇੱਥੇ ਜਿਹੜੇ ਉੱਪਰ ਕੇ ਜਿਹੜੇ ਮੁਸਾਫਰ ਹੁੰਦੇ ਸੀਗੇ ਉਹ ਜਿਹੜੇ ਸੀਗੇ ਇੱਥੇ ਜਾ ਕੇ ਖਾਣ ਪੀਣਾ ਕਰਦੇ ਹੁੰਦੇ ਸੀਗੇ ਉਸ ਤੋਂ ਬਾਅਦ ਜਿਹੜੀ ਇਹਦੀ ਤਰੱਕੀ ਵੀ ਕੀਤੀ ਗਈ ਸੀ ਇਦਾਂ ਦੀ ਗੱਲ ਨਹੀਂ ਵੀ ਸਰਕਾਰ ਨੇ ਕੁਝ ਨਹੀਂ ਵੀ ਕੀਤਾ ਆਹ ਵੀ ਕੀਤਾ ਸੀ ਆਹ ਬਣਾਇਆ ਇਹ ਅੱਗੇ ਬਣਾਉਣ ਦੀ ਕੋਸ਼ਿਸ਼ ਵੀ ਕੀਤੀ ਸੀ ਫਲੋਟਿੰਗ ਰੈਸਟੋਰੈਂਟ ਕਿਉਂਕਿ ਸਰਕਾਰੀ ਰੈਸਟੋਰੈਂਟ ਹੈ ਸਰਕਾਰ ਦੀ ਨਿਗਰਾਨੀ ਹੇਠ ਆਉਂਦਾ ਆ ਪਰ ਉਸ ਦੇ ਬਾਵਜੂਦ ਵੇਖਿਆ ਜਾਵੇ ਤਾਂ ਕੁਛ ਕੋਈ ਬਹੁਤਾ ਫਰਕ ਨਹੀਂ ਪਿਆ ਇੱਥੇ ਇੱਕ ਭਾਅ ਜੀ ਨਿਕਲ ਕੇ ਗਏ ਨੇ ਉਹ ਪਹਿਲਾਂ ਦੱਸਦੇ ਕਹਿੰਦੇ ਵੀ ਇਹ ਬਣਾ ਤਾਂ ਦਿੱਤਾ ਪਰ ਇਹਦਾ ਕੋਈ ਫਾਇਦਾ ਨਹੀਂ ਹੋਇਆ ਕਿਉਂਕਿ ਬੰਦ ਕਰਤਾ ਨਾ ਹੁਣ ਸ਼ਾਇਦ ਇਹ ਚੱਲਣਾ ਇੱਥੇ ਕੋਈ ਵੀ ਨਹੀਂ ਹੁੰਦਾ ਇਹ ਤਕਰੀਬਨ ਕਾਲ ਦਾ ਬੰਦ ਹੈ ਤੋਂ ਬੰਦ ਹੋ ਗਿਆ ਸੀ ਕਾਲ ਤਕਰੀਬਨ 2-2.5 ਸਾਲ ਹੋਣ ਵਾਲੇ ਨੇ ਜਿਵੇਂ ਦੱਸ ਰਹੇ ਨੇ ਕਾਲ ਤੋਂ ਥੋੜ੍ਹਾ ਪਹਿਲਾਂ ਬੰਦ ਕਰ ਦਿੱਤਾ ਗਿਆ ਸੀਗਾ ਪੰਜਾਬ ਟੂਰਿਜ਼ਮ ਫਲੋਟਿੰਗ ਰੈਸਟੋਰੈਂਟ ਸਰਹੰਦ ਕਿਉਂਕਿ ਸਰਕਾਰ ਟੈਕਸ ਲੈਂਦੀ ਹੈ ਹਜੇ ਵੀ ਇਹਨਾਂ ਚੀਜ਼ਾਂ ਦੇ ਟੈਕਸ ਵਸੂਲੇ ਜਾਂਦੇ ਨੇ ਹਜੇ ਵੀ ਇਹਨਾਂ ਚੀਜ਼ਾਂ ਦੇ ਜਿਹੜੇ ਟੈਕਸ ਜਿਹੜੇ ਨੇ ਉਹ ਵਸੂਲੇ ਜਾਂਦੇ ਨੇ ਅਤੇ ਬਾਕੀ ਤੁਸੀਂ ਹੋਰ ਵੇਖੋ ਗੌਰ ਕਰਕੇ ਮੈਂ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਜਿਹੜੀ ਕਾਈ ਜੰਮੀ ਹੋਈ ਹੈ ਯਾਨੀ ਕਿ ਪਹਿਲਾਂ ਇਹਦੀ ਸਫਾਈ ਹੁੰਦੀ ਹੁੰਦੀ ਸੀ ਇਹਨਾਂ ਸਿਲੰਡਰਾਂ ਦੀ ਇਹਨਾਂ ਟਿਊਬਾਂ ਦੀ ਜਿਹੜੀ ਹੁੰਦੀ ਹੈ ਸਫਾਈ ਹੁੰਦੀ ਹੁੰਦੀ ਸੀਗੀ ਪਰ ਹੁਣ ਤੁਸੀਂ ਵੇਖੋ ਹਾਲਤ ਕੀ ਹੋਈ ਹੋਈ ਹੈ ਹਨਾ ਵੀ ਇੰਨੀ ਸੋਹਣੀ ਕਾਢ ਜਿਹੜੀ ਸੀ ਸੰਨ 1976 ਵਿੱਚ ਸਰਦਾਰ ਜੈਲ ਸਿੰਘ ਮੁੱਖ ਮੰਤਰੀ ਪੰਜਾਬ ਉਹਨਾਂ ਨੇ ਜਿਹੜੀ ਇਸ ਚੀਜ਼ ਦੀ ਕਾਢ ਕੱਢੀ ਸੀਗੀ ਪਰ ਅੱਜ ਇਹ ਬਿਲਕੁਲ ਚੀਜ਼ ਜਿਹੜੀ ਆ ਬੰਦ ਕਰ ਦਿੱਤੀ ਗਈ ਹੈ ਹੁਣ ਕਾਲ ਕਦੋਂ ਦਾ ਖਤਮ ਹੋ ਚੁੱਕਾ ਹੈ ਖਤਮ ਤਾਂ ਨਹੀਂ ਕਹਿ ਸਕਦੇ ਵੀ ਚਲੋ ਇੱਕ ਲੋਕਡਾਊਨ ਦੇ ਵਿੱਚ ਜਿਹੜਾ ਸੀ ਲੋਕਡਾਊਨ ਖੋਲ੍ਹ ਦਿੱਤਾ ਗਿਆ ਤੀਜੀ ਵੇਵ ਦੀ ਸਟਾਰਟਿੰਗ ਹੈ ਪਰ ਹੋਰ ਜਿੱਥੇ ਸਾਰੇ ਸਰਕਾਰੀ ਅਦਾਰੇ ਖੋਲ੍ਹ ਦਿੱਤੇ ਗਏ ਨੇ ਵੀ ਇਸ ਚੀਜ਼ ਨੂੰ ਕਿਉਂ ਨਹੀਂ ਖੋਲ੍ਹਿਆ ਜਾ ਰਿਹਾ ਵੀ ਇੰਨੀ ਸੋਹਣੀ ਚੀਜ਼ ਹੈ ਨਾ ਇਹਦੀ ਦੇਖਭਾਲ ਹੈ ਨਾ ਇਹਦੀ ਸਾਂਭ ਸੰਭਾਲ ਵਾਸਤੇ ਕੋਈ ਹੈ ਵੀ ਇਸ ਚੀਜ਼ 'ਤੇ ਗੌਰ ਕਿਉਂ ਨਹੀਂ ਕੀਤੀ ਜਾਂਦੀ ਇਧਰਲੀ ਸਾਈਡ ਵੀ ਜਿਹੜੀ ਸੀ ਸੀ ਇਹ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਵੀ ਇਧਰਲੀ ਸਾਈਡ ਤੁਸੀਂ ਦੇਖੋ ਯਾਨੀ ਕਿ ਜਿਹੜਾ ਇਹ ਬਣਾਇਆ ਗਿਆ ਸੀਗਾ ਪਰ ਉਸ ਦੇ ਬਾਵਜੂਦ ਇਹ ਵੀ ਹੁਣ ਜਿਹੜਾ ਬੰਦ ਕਰ ਦਿੱਤਾ ਗਿਆ ਆ ਇੱਥੇ ਥੱਲੇ ਵੀ ਸਮਾਨ ਦੇਖੋ ਸਾਰਾ ਜਿਹੜਾ ਆ ਉਹ ਪੁਰਾਣਾ ਆ ਜਿਹੜਾ ਆ ਲੱਗਿਆ ਹੋਇਆ ਸੀ ਆ ਥੱਲੇ ਬੇਸਮੈਂਟ ਦੇ ਵਿੱਚ ਯਾਨੀ ਕਿ ਤੁਸੀਂ ਵੇਖੋ ਜਦ ਇਹ ਠੰਡਾ ਹੁੰਦਾ ਸੀ ਕਿਉਂਕਿ ਨਾਲ ਹੀ ਦਰਿਆ ਆ ਹੈ ਨਾ ਨਹਿਰ ਵਗਦੀ ਹੈ ਅਤੇ ਇਹ ਜਿਹੜਾ ਸਾਰਾ ਥੱਲੇ ਵਾਲਾ ਹਿੱਸਾ ਹੁੰਦਾ ਸੀ ਇਹ ਪੂਰਾ ਠੰਡਾ ਸੀਗਾ ਇਹ ਠੰਡਾ ਹੁੰਦਾ ਸੀ ਪਰ ਹੁਣ ਇਧਰਲੀ ਸਾਈਡ ਹੁਣ ਇਹ ਕਾਫੀ ਟਾਈਮ ਤੋਂ ਲੰਬੇ ਟਾਈਮ ਤੋਂ ਬੰਦ ਕਰ ਦਿੱਤਾ ਗਿਆ ਆ ਇੱਥੇ ਪੰਜਾਬ ਪਾਕਿਸਤਾਨ ਦੀ ਜਿਹੜੀ ਬੱਸ ਵੀ ਹੁੰਦੀ ਸੀ ਜਿਹੜੀ ਟੂਰਿਸਟ ਬੱਸ ਹੁੰਦੀ ਸੀ ਉਹ ਇੱਥੇ ਆ ਕੇ ਰੁਕਦੀ ਹੁੰਦੀ ਸੀ ਉਹ ਪਰਲੀ ਜਗ੍ਹਾ 'ਤੇ ਉੱਥੇ ਰੁਕ ਕੇ ਜਿਹੜੇ ਇੱਥੇ ਖਾਣਾ ਪੀਣਾ ਕਰਦੇ ਹੁੰਦੇ ਸੀ ਜਿਹੜੇ ਮੁਸਾਫਰ ਹੁੰਦੇ ਖਾਸ ਕਰਕੇ ਲਹਿੰਦੇ ਪੰਜਾਬ ਵੱਲੋਂ ਆਉਂਦੇ ਸੀ ਚੜ੍ਹਦੇ ਪੰਜਾਬ ਦੇ ਦਰਸ਼ਨ ਕਰਨ ਵਾਸਤੇ ਪਰ ਅੱਜ ਜਿਹੜੀ ਇਹ ਚੀਜ਼ ਹੈ ਬੰਦ ਕਰ ਦਿੱਤੀ ਗਈ ਹੈ ਵੀ ਸਰਕਾਰ ਦਾ ਸ਼ਾਇਦ ਇਸ ਚੀਜ਼ 'ਤੇ ਧਿਆਨ ਨਹੀਂ ਜਾ ਰਿਹਾ ਵੀ ਇਸ ਚੀਜ਼ ਨੂੰ ਖੋਲ੍ਹਿਆ ਜਾਣਾ ਚਾਹੀਦਾ ਆ ਜਾਂ ਇਹ ਸਰਕਾਰ ਦੀਆਂ ਨਿਗਾਹਾਂ ਤੋਂ ਪਰੇ ਹੋ ਚੁੱਕੀ ਹੈ ਕੀ ਖਿਆਲ ਨੇ ਸਰਕਾਰ ਦੇ ਮਨ ਦੇ ਵਿੱਚ ਇਹ ਤਾਂ ਚਲੋ ਆਪਾਂ ਨੂੰ ਨਹੀਂ ਪਤਾ ਪਰ ਆਪਾਂ ਤੁਹਾਨੂੰ ਉਹ ਪ੍ਰੋਪਰ ਜਿਹੜਾ ਆ ਮਾਈਲਸਟੋਨ ਜਿੱਥੇ ਰੱਖਿਆ ਹੋਇਆ ਆਪਾਂ ਉਹ ਵੀ ਦਿਖਾਉਂਦੇ ਹਾਂ ਕਿਉਂਕਿ ਉੱਪਰ ਦੇਖੋ ਸਭ ਤੋਂ ਪਹਿਲਾਂ ਤਾਂ ਫਲੋਟਿੰਗ ਰੈਸਟੋਰੈਂਟ ਲਿਖਿਆ ਹੋਇਆ ਸੀਗਾ ਉਹ ਵੀ ਜਿਹੜਾ ਖਰਾਬ ਹੋ ਚੁੱਕਾ ਹੈ ਉਸਨੂੰ ਕਿਸ ਤਰੀਕੇ ਨਾਲ ਜਿਹੜਾ ਇੱਕ ਆਪਾਂ ਕਹਿ ਸਕਦੇ ਹਾਂ ਵੀ ਜਿਸ ਨੀਂਹ ਪੱਥਰ ਉਹ ਵੀ ਜਿਹੜਾ ਉੱਪਰਲਾ ਜਿਹੜਾ ਸੀਗਾ ਤੁਸੀਂ ਦੇਖੋ ਇਹਦਾ ਫਾਊਂਡੇਸ਼ਨ ਸਟੋਨ ਆਪਾਂ ਕਹਿ ਦਿੰਦੇ ਹਾਂ ਇਹ ਜਿਹੜਾ ਉਹ ਰੱਖਿਆ ਸੀ ਇਹਦਾ ਨਾਮ ਕੀ ਹੈ ਫਲੋਟਿੰਗ ਰੈਸਟੋਰੈਂਟ ਸਰਹੰਦ ਥੱਲੇ ਆ ਲਿਖਿਆ ਵੀ ਹੋਇਆ ਚੀਫ ਮਿਨਿਸਟਰ ਆਫ ਪੰਜਾਬ ਔਨ 22 ਜੂਨ ਸੰਨ 1976 ਇਹ ਇਸ ਜਗ੍ਹਾ ਦੇ ਉੱਤੇ ਵੀ ਲਿਖਿਆ ਹੋਇਆ ਵੀ ਡਾਕਟਰ ਜੈਲ ਸਿੰਘ ਜੀ ਮੁੱਖ ਮੰਤਰੀ ਪੰਜਾਬ ਨੇ ਸੰਨ ਮਿਤੀ 22 ਜੂਨ ਸੰਨ 1976 ਨੂੰ ਕੀਤੀ ਫਲੋਟਿੰਗ ਰੈਸਟੋਰੈਂਟ ਸਰਹੰਦ ਦਾ ਉਦਘਾਟਨ ਯਾਨੀ ਕਿ ਸੰਨ 1976 ਦੇ ਵਿੱਚ ਜਿਹੜੀ ਹੈ ਇਸ ਚੀਜ਼ ਦੀ ਸ਼ੁਰੂਆਤ ਕੀਤੀ ਗਈ ਸੀ ਡਾਕਟਰ ਜੈਲ ਸਿੰਘ ਜੀ ਵੱਲੋਂ ਚੀਫ ਮਿਨਿਸਟਰ ਪੰਜਾਬ ਪਰ ਹੁਣ ਇਹ ਚੀਜ਼ ਬੰਦ ਹੋ ਚੁੱਕੀ ਹੈ ਵੀ ਇੱਥੇ ਤਾਲੇ ਲੱਗੇ ਹੋਏ ਨੇ ਪੰਜਾਬ ਟੂਰਿਜ਼ਮ ਜਿਹੜਾ ਆ ਉਹ ਬੰਦ ਕਰ ਦਿੱਤਾ ਗਿਆ ਆ ਸਾਂਭ ਸੰਭਾਲ ਨਹੀਂ ਹੋ ਰਹੀ ਆ ਥੱਲੇ ਕਾਈ ਜੰਮੀ ਹੋਈ ਹੈ ਹੁਣ ਜਦੋਂ ਖੁੱਲੂਗਾ ਫਿਰ ਇਸ ਚੀਜ਼ 'ਤੇ ਪੈਸਾ ਕਿੰਨਾ ਲੱਗੂਗਾ ਕਿਉਂਕਿ ਹੁਣ ਇੱਥੇ ਅਕਸਰ ਲੋਕ ਆ ਕੇ ਜਾਂਦੇ ਸੀਗੇ ਬੜਾ ਚੱਲਦਾ ਹੁੰਦਾ ਸੀ ਪਹਿਲਾਂ ਵੀ ਜਦ ਮੈਂ ਕਾਫੀ ਵਾਰ ਗੁਜ਼ਰਦਾ ਸੀਗਾ ਅਤੇ ਇੱਥੇ ਕਾਫੀ ਲੋਕ ਜਿਹੜੇ ਆ ਕੇ ਇੱਥੇ ਮਨੋਰੰਜਨ ਆਪਣੇ ਪਰਿਵਾਰ ਨਾਲ ਆਉਂਦੇ ਸੀਗੇ ਕਿਉਂਕਿ ਇਹ ਜਿਹੜਾ ਨਜ਼ਾਰਾ ਸੀਗਾ ਇਹ ਸ਼ਾਇਦ ਹੀ ਦੇਖਣ ਨੂੰ ਮਿਲਦਾ ਹੁੰਦਾ ਸੀਗਾ ਵੀ ਸਾਈਡ 'ਤੇ ਪਾਣੀ ਹੈ ਉੱਪਰ ਤੈਰਦਾ ਹੋਇਆ ਰੈਸਟੋਰੈਂਟ ਜਿਹੜਾ ਸੀਗਾ ਪਹਿਲੀ ਵਾਰ ਪੰਜਾਬ ਦੇ ਵਿੱਚ ਬਣਿਆ ਸੀ ਅਤੇ ਉਸ ਟਾਈਮ ਦੇ ਵਿੱਚ ਬਣਿਆ ਸੀਗਾ ਜਦ ਇਸ ਚੀਜ਼ ਦੇ ਖੁਆਬ ਵੀ ਕਿਸੇ ਦੇ ਚੇਤੋ ਚੇਤੇ ਦੇ ਵਿੱਚ ਨਹੀਂ ਹੁੰਦੇ ਸੀਗੇ ਭਾਅ ਜੀ ਤੁਸੀਂ ਇੱਥੇ ਹੀ ਹੁੰਦੇ ਹੋ ਡਿਊਟੀ ਹੈ ਤੁਹਾਡੀ ਇੱਥੇ ਡਿਊਟੀ ਕਿੰਨੇ ਟਾਈਮ ਤੋਂ ਵੀਰੇ ਡਿਊਟੀ ਇੱਥੇ ਚੱਲ ਰਹੀ ਤੁਹਾਡੀ ਮੈਂ ਕੁਛ ਨਹੀਂ ਕਹਿ ਸਕਦਾ ਨਹੀਂ ਉਹਦਾ ਟਾਈਮ ਕਿੰਨਾ ਹੋ ਗਿਆ ਵੀਰੇ ਇੱਥੇ ਤੁਹਾਨੂੰ ਇੱਥੇ ਮਤਲਬ ਕਿ ਇੱਥੇ ਤੁਸੀਂ ਨਿਗਰਾਨੀ ਰੱਖਦੇ ਹੋ ਇਹਨਾਂ ਦੀ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਮੈਨੂੰ ਕਾਫੀ ਸਾਲ ਹੋ ਗਏ ਕਾਫੀ ਸਾਲ ਹੋ ਗਏ ਇਹ ਬੰਦ ਵੀਰੇ ਕਿੰਨਾ ਟਾਈਮ ਹੋ ਗਿਆ ਇਹਨੂੰ ਬੰਦ ਹੋਏ ਨੂੰ ਇਹਨੂੰ 2 ਸਾਲ ਹੋ ਗਏ 2 ਸਾਲ ਕਰੋਨਾ 'ਚ ਬੰਦ ਹੋਇਆ ਸੀ ਹੈ ਨਾ ਇਹ ਇੱਥੇ ਜਿਵੇਂ ਕਹਿੰਦੇ ਨੇ ਵੀਰੇ ਵੀ ਜਿਹੜੀ ਪੰਜਾਬ ਪਾਕਿਸਤਾਨ ਦੀ ਬੱਸ ਵੀ ਇੱਥੇ ਰੁਕਦੀ ਹੁੰਦੀ ਸੀ ਇੱਥੇ ਰੁਕਦੀ ਹੁੰਦੀ ਸੀ ਨਾ ਉਹ ਹਾਂਜੀ ਇੱਥੇ ਰੁਕਦੀ ਜਦ ਆਉਂਦੀ ਹੁੰਦੀ ਸੀ ਹੈ ਨਾ ਹੁਣ ਤਾਂ ਉਹ ਵੀ ਨਹੀਂ ਆਈ ਕਿਉਂਕਿ ਹੁਣ ਕਰੋਨਾ ਕਾਲ ਕਰਕੇ ਸਾਰਾ ਬੰਦ ਹੋ ਗਿਆ ਹਾਂ ਇਹ ਬੱਸ ਪਹਿਲਾਂ ਹੀ ਬੰਦ ਹੋ ਗਈ ਸੀ ਬੱਸ ਤੇ ਪਹਿਲਾਂ ਹੀ ਬੰਦ ਹੋ ਗਈ ਸੀ ਨਾ ਇੱਥੇ ਬਈ ਇਹ ਇਹਦੇ ਵਿੱਚ ਕੀ ਮਿਲਦਾ ਕੋਈ ਕੁਛ ਹੁੰਦਾ ਸੀ ਜਿਵੇਂ ਪੰਜਾਬ ਇਹ ਸਰਕਾਰੀ ਹੈ ਪਹਿਲੀ ਗੱਲ ਤਾਂ ਇਹ ਹਾਂਜੀ ਸਰਕਾਰੀ ਹੈ ਨਾ ਇਹ
ਇਹਦੇ ਵਿੱਚ ਮਿਲਦਾ ਕੀ ਕੁਝ ਹੁੰਦਾ ਸੀ ਵੀਰੇ? ਯਾਰ ਮੈਂ ਕੁਝ ਨਹੀਂ ਕਹਿੰਦਾ। ਚਲੋ ਬਾਈ ਇੱਥੇ ਜਿਵੇਂ ਦੱਸ ਦਵਾਂ ਕਿ ਪੰਜਾਬ ਟੂਰਿਜ਼ਮ ਦਾ ਬਾਈ ਜਿਹੜੇ ਇੱਥੇ ਨੇ ਇਹ ਇਕੱਲੇ ਮਤਲਬ ਕਿ ਇੱਥੇ ਦੇਖਭਾਲ ਕਰਦੇ ਨੇ, ਨਿਗਰਾਨੀ ਰੱਖਦੇ ਨੇ। ਅਤੇ ਇੱਥੇ ਜਿਹੜਾ ਆ ਦੇਖਿਆ ਜਾਵੇ ਤਾਂ ਕਾਫੀ ਚੀਜ਼ਾਂ ਖਾਣ ਨੂੰ ਮਿਲਦੀਆਂ ਹੁੰਦੀਆਂ ਸੀਗੀਆਂ ਆਮ ਤੌਰ 'ਤੇ, ਜਿਹੜੇ ਚਾਹ ਪਾਣੀ ਹੋ ਗਿਆ, ਕੌਫੀ ਵਗੈਰਾ ਹੋ ਗਿਆ, ਚੀਜ਼ਾਂ ਜਿਹੜੀਆਂ ਇੱਥੇ ਮਿਲਦੀਆਂ ਹੁੰਦੀਆਂ ਸੀ, ਫਲੋਟਿੰਗ ਰੈਸਟੋਰੈਂਟ, ਸਰਹੰਦ। ਕਾਫੀ ਲੋਕ ਜਿਹੜੇ ਇਸ ਚੀਜ਼ ਤੋਂ ਜਾਣੂ ਹੋਣਗੇ, ਸ਼ਾਇਦ ਇੱਥੇ ਆ ਕੇ ਪਰਿਵਾਰ ਨਾਲ ਸਮਾਂ ਗੁਜ਼ਾਰ ਕੇ ਵੀ ਗਏ ਹੋਣਗੇ, ਪਰ ਅੱਜ ਇਹ ਚੀਜ਼ਾਂ ਬੰਦ ਨੇ। ਸਰਕਾਰ ਇਸ ਚੀਜ਼ 'ਤੇ ਗੌਰ ਨਹੀਂ ਕਰ ਰਹੀ ਵੀ ਥੱਲੇ ਦੇਖੋ ਕਾਈ ਜੰਮ ਰਹੀ ਹੈ, ਇਹ ਜਿਹੜੀ ਟਿਊਬਾਂ ਨੇ ਇਹਨਾਂ ਨੂੰ ਖਰਾਬ ਹੋ ਸਕਦਾ, ਇਹਨਾਂ ਨੂੰ ਨੁਕਸਾਨ ਪਹੁੰਚ ਸਕਦਾ ਵੀ, ਕਿਉਂਕਿ ਜੰਗ ਲੱਗ ਸਕਦਾ ਆ, ਟਿਊਬਾਂ ਖਰਾਬ ਹੋ ਸਕਦੀਆਂ ਨੇ, ਗਲ ਸਕਦੀਆਂ ਨੇ, ਪਰ ਇਸ ਚੀਜ਼ 'ਤੇ ਕਿਸੇ ਦੀ ਵੀ ਗੌਰ ਨਹੀਂ ਜਾ ਰਹੀ। ਇਹ ਏਸੀ ਸੀ, ਫੁੱਲੀ ਏਸੀ ਸੀ, ਇਹ ਵੀ ਦੱਸ ਦੇਵਾਂ। ਵੈਸੇ ਏਸੀ ਦੀ ਵੀ ਲੋੜ ਨਹੀਂ ਪੈਂਦੀ ਸੀ ਕਿਉਂਕਿ ਅਸੀਂ ਕੋਲ ਜੇ ਖੜੀਏ ਤਾਂ ਪਾਣੀ ਇੰਨਾ ਠੰਡਾ ਆ ਵੀ ਬੜਾ ਅਲੱਗ ਹੀ ਦ੍ਰਿਸ਼, ਅਲੱਗ ਹੀ ਨਜ਼ਾਰਾ ਆ ਵੀ। ਸੋਚਦੇ ਹੁੰਦੇ ਸੀ ਸਾਨੂੰ, ਤੁਸੀਂ ਆਪ ਦੇਖੋ ਸਾਨੂੰ 1976 ਦੇ ਵਿੱਚ ਆਹ ਚੀਜ਼ਾਂ ਬਣਾਈਆਂ ਹੋਈਆਂ ਸੀਗੀਆਂ, ਪਰ ਅੱਜ ਇਹ ਚੀਜ਼ਾਂ ਦੀ ਸੰਭਾਲ ਕਿਉਂ ਨਹੀਂ ਕਰ ਰਹੀ ਸਰਕਾਰ? ਵੀ ਸ਼ਾਇਦ ਸਰਕਾਰ ਦੀ ਨਿਗਾਹ ਦੇ ਵਿੱਚ ਨਹੀਂ, ਜਾਂ ਸਰਕਾਰ ਇਸ ਚੀਜ਼ 'ਤੇ ਗੌਰ ਹੀ ਨਹੀਂ ਕਰਨਾ ਚਾਹੁੰਦੀ ਵੀ ਬੜੇ ਸੋਹਣੇ ਤਰੀਕੇ ਨਾਲ, ਬੜੇ ਸੋਹਣੇ ਇਨਫਰਾਸਟ੍ਰਕਚਰ ਨਾਲ ਡਿਜ਼ਾਈਨ ਕਰਕੇ ਉਹਨਾਂ ਦੇ ਇੰਜੀਨੀਅਰਾਂ ਨੇ ਦੇਖੋ ਕਿੱਡੀ ਸੋਹਣੀ ਕਾਢ ਕੱਢੀ ਹੈ ਵੀ ਇੱਥੋਂ ਇੱਕ ਪੁਲ ਲਾਤਾ, ਥੱਲੇ ਟਿਊਬਾਂ ਵਿਛਾਤੀਆਂ, ਉਹਦੇ ਉੱਤੇ ਜਿਹੜਾ ਆ ਰੈਸਟੋਰੈਂਟ ਖੜ੍ਹਾ ਕਰਤਾ, ਤੈਰਦਾ ਹੋਇਆ ਰੈਸਟੋਰੈਂਟ, ਫਲੋਟਿੰਗ ਰੈਸਟੋਰੈਂਟ। ਪਹਿਲੀ ਵਾਰ ਪੰਜਾਬ ਦੇ ਵਿੱਚ ਸਨ 22 June 1976 ਨੂੰ ਜਿਹੜਾ ਆ ਲਗਾਇਆ ਗਿਆ ਸੀਗਾ, ਪਰ ਅੱਜ ਇਸ ਚੀਜ਼ ਦੀ ਕਿੰਨੀ ਕੁ ਦੇਖਭਾਲ ਕੀਤੀ ਜਾਂਦੀ ਆ। ਨਾਲ ਹੀ ਜਿਹੜਾ ਆ ਸਰਹੰਦ ਦਾ ਮੇਨ ਦਿੱਲੀ ਹਾਈਵੇ ਹੈ, ਇਹਦੇ ਬਿਲਕੁਲ ਨਾਲ ਹੀ ਜਿਹੜਾ ਆ ਇਹ ਜਿਹੜਾ ਆ ਫਲੋਟਿੰਗ ਰੈਸਟੋਰੈਂਟ ਪੈਂਦਾ ਆ ਦਰਿਆ ਦੇ ਉੱਤੇ। ਅਤੇ ਇੱਥੇ ਜਿਹੜੀ ਸੀ ਪੰਜਾਬ ਪਾਕਿਸਤਾਨ ਦੀ ਜਿਹੜੀ ਬੱਸ ਵੀ ਆਉਂਦੀ ਹੁੰਦੀ ਸੀਗੀ, ਪਰ ਹੁਣ ਕਾਫੀ ਟਾਈਮ ਤੋਂ ਜਿਵੇਂ ਦੱਸ ਰਹੇ ਨੇ ਕਿ ਬੰਦ ਹੋ ਗਿਆ ਕਰੋਨਾ ਕਾਲ ਕਰਕੇ, ਪਰ ਬਾਹਰੋਂ ਜਦ ਟੂਰਿਸਟ ਆਉਂਦੇ ਨੇ ਨਾ ਤਾਂ ਇਹਨਾਂ ਚੀਜ਼ਾਂ ਨੂੰ, ਪੰਜਾਬ ਟੂਰਿਜ਼ਮ ਤੋਂ ਜਿਹੜਾ ਟੈਕਸ ਕੱਟਿਆ ਜਾਂਦਾ ਆ ਵੀ ਇਹਨਾਂ ਚੀਜ਼ਾਂ ਨੂੰ ਐਕਸਪਲੋਰ ਕਰਨਾ ਚਾਹੁੰਦੇ ਨੇ। ਜੇ ਬਾਹਰਲੋ ਹੁਣ ਬਾਹਰੋਂ ਕੋਈ ਬੰਦਾ ਆਉਂਦਾ ਇੱਥੇ ਵੇਖਦਾ ਅਤੇ ਇਹ ਤਾਂ ਬੰਦ ਹੋਣਗੀਆਂ, ਫਿਰ ਟੈਕਸ ਕਿਸ ਗੱਲ ਦਾ ਵਸੂਲਿਆ ਜਾ ਰਿਹਾ ਵੀ? ਇਹਨਾਂ ਚੀਜ਼ਾਂ ਨੂੰ ਜਲਦ ਤੋਂ ਜਲਦ, ਪਹਿਲੀ ਗੱਲ ਤਾਂ ਸ਼ੁਰੂ ਕੀਤਾ ਜਾਣਾ ਚਾਹੀਦਾ ਹੈ। ਇੰਨੀ ਸੋਹਣੀ ਤਕਨੀਕ ਨਾਲ ਇਹ ਚੀਜ਼ ਜੇ ਕਾਢ ਕੱਢ ਕੇ ਬਣਾਈ ਗਈ ਹੈ ਤਾਂ ਅੱਜ ਬੰਦ ਕਿਉਂ ਹੈ? ਹੋਰ ਰੈਸਟੋਰੈਂਟ ਖੁੱਲ੍ਹੇ ਨੇ, ਕਲੱਬ ਖੁੱਲ੍ਹੇ ਨੇ, ਸਾਰੀ ਚੀਜ਼ਾਂ ਖੁੱਲ੍ਹ ਚੁੱਕੀਆਂ ਨੇ, ਪਰ ਇਹ ਬੰਦ ਕਿਉਂ? 2 ਸਾਲ ਹੋ ਗਏ ਬੰਦ ਹੋਏ ਨੂੰ, ਪਰ ਫਿਰ ਇਹ ਬਣਾਏ ਦਾ ਕੀ ਫਾਇਦਾ? ਇਧਰਲੀ ਸਾਈਡ ਵੀ ਆ ਨਵਾਂ ਸਾਰਾ ਇਨਫਰਾਸਟ੍ਰਕਚਰ ਖੜ੍ਹਾ ਕੀਤਾ ਸੀ, ਪਰ ਇਹ ਵੀ ਹੁਣ ਪੂਰਨ ਤੌਰ 'ਤੇ ਬੰਦ ਹੈ। ਇੱਕ ਸਰਕਾਰ ਨੂੰ ਅਪੀਲ ਕਰਦਾ ਵੀ ਇਹਨਾਂ ਚੀਜ਼ਾਂ 'ਤੇ ਵੀ ਗੌਰ ਕੀਤੀ ਜਾਵੇ, ਸੰਭਾਲ ਰੱਖਣੀ ਸਭ ਤੋਂ ਪਹਿਲੀ ਗੱਲ ਤਾਂ ਬਹੁਤ ਜ਼ਰੂਰੀ ਹੈ ਵੀ ਚਲੋ ਹੋਰ ਕੁਛ ਨਹੀਂ ਤਾਂ ਘੱਟੋ ਘੱਟ ਜਿਹੜੀ ਸਫਾਈ ਹੈ ਉਹ ਹੋਣੀ ਸਮੇਂ ਸਿਰ ਬਹੁਤ ਜ਼ਰੂਰੀ ਹੈ, ਤਾਂ ਕਿ ਇਸ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਜੇ ਸ਼ੁਰੂ ਕੀਤਾ ਜਾਂਦਾ ਆ ਤਾਂ ਨੁਕਸਾਨ ਕੋਈ ਨਾ ਹੋਵੇ, ਭਰਪਾਈ ਜ਼ਿਆਦਾ ਨਾ ਭਰਨੀ ਪਵੇ। ਉਮੀਦ ਕਰਦਾ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇੱਕ ਮੈਸੇਜ ਆਵੇ ਵੀ ਇਹਨਾਂ ਚੀਜ਼ਾਂ ਨੂੰ ਸਾਂਭਣਾ ਸਾਡਾ ਫਰਜ਼ ਬਣਦਾ। ਉਮੀਦ ਕਰਦਾ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਅਸੀਂ ਹੋਰ ਵੀਡੀਓਜ਼ ਸਮੇਂ ਸਿਰ ਤੁਹਾਡੇ ਤੱਕ ਸਾਂਝੀ ਕਰਦਾ ਰਹੂੰਗਾ। ਤਦ ਤੱਕ ਲਈ ਮੈਨੂੰ ਯਾਨੀ ਕਿ ਗੁਰਪ੍ਰੀਤ ਸਿੰਘ ਬਾਲ ਨੂੰ ਦਿਓ ਇਜਾਜ਼ਤ ਅਤੇ ਵੇਖਦੇ ਰਹੋ ਪੰਜਾਬ ਨਿਊਜ਼। ਧੰਨਵਾਦ।